अकाल जी सारिਆਂ ਨੂੰ वेलकम टू संधू फैमिली व्लॉग। सब तो पहला हैप्पी संडे सब ਨੂੰ। संडे की मॉर्निंग है 10:30-11 बज चुके हैं तो अज अपने को आई है न्यू बाइक रॉयल एनफील्ड इलैक्ट्रा। ये हैगे आ जी काफ़ी इन डिमांड है, वैसे यंगस्टर की काफ़ी डिमांड होंदी है कि असी वो पुराने मॉडल का जोड़ा बुलट आ जोड़ा ਉਹ ਹੀ ਲੈਣਾ है। ਜਿਹੜੇ ਅੱਜ ਕੱਲ੍ਹ ਦੇ ਲੇਟੈਸਟ ਬੁਲਟ ਆਉਂਦੇ ਉਹਨਾਂ ਨੂੰ ਜ਼ਿਆਦਾ ਪਸੰਦ ਨਹੀਂ ਲੱਗਦੇ, ਸਪੈਸ਼ਲੀ ਯੰਗਸਟਰ ਨੂੰ ਜਿਹੜੇ ਕਾਲਜ ਗੋਇੰਗ ਹੁੰਦੇ ਆ। ਤਾਂ ਅੱਜ ਆਪਾਂ ਉਹਨਾਂ ਦੀ ਡਿਮਾਂਡ 'ਤੇ ਲੈ ਕੇ ਆਏ ਹਾਂ ਇਹ ਬਾਈਕ ਰੋਇਲ ਐਨਫੀਲਡ ਇਲੈਕਟਰਾ। ਇਹਦੇ 'ਚ ਅਤੇ ਆਪਣੀ ਬਾਈਕ 'ਚ ਕੀ ਡਿਫਰੈਂਸ ਹੈ ਇਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਅਤੇ ਹੋਰ ਵੀ ਜੋ ਇਹਦੇ 'ਚ ਚੇਂਜਿਸ ਨੇ ਅਤੇ ਜਿਹੜੇ ਅੱਜ ਕੱਲ੍ਹ ਨਹੀਂ ਆ ਰਹੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਸਭ ਤੋਂ ਪਹਿਲਾਂ ਇਹਦਾ ਕਲਰ ਹੈਗਾ ਜੀ ਰੈੱਡ, स्टैंडर्ड मोटर बाइक है, रेड ਇਹਦਾ कलर है। ਤੇ मॉडल हैगा ਇਹਦਾ 2003 मॉडल है। ਤੇ ਸਭ ਤੋਂ ਵੱਡਾ ਡਿਫਰੈਂਸ ਇਹਦਾ ਤੁਸੀਂ ਦੇਖ ਹੀ ਰਹੇ ਹੋ ਕਿ ਇਹਦੇ ਗੇਅਰ ਜਿਹੜੇ ਉਹ ਦੂਸਰੀ ਸਾਈਡ ਤੇ ਬ੍ਰੇਕ ਜਿਹੜੀ ਉਹ ਦੂਸਰੀ ਸਾਈਡ ਤੇ ਹੈ। ਆਪਣੇ ਬੁਲਟ ਦੀ ਜਿਹੜੀ ਬ੍ਰੇਕ ਹੈ ਉਹ ਹੈਗੀ ਆ ਰਾਈਟ ਹੈਂਡ ਸਾਈਡ ਤੇ ਗੇਅਰ ਹੈਗੇ ਲੈਫਟ ਹੈਂਡ ਸਾਈਡ ਤੇ। ਇਹਦੇ ਜਿਹੜੇ ਗੇਅਰ ਆ ਉਹ ਹੈਗੇ ਰਾਈਟ ਹੈਂਡ ਸਾਈਡ ਤੇ ਤੇ ਬ੍ਰੇਕ ਹੈਗੀ ਲੈਫਟ ਹੈਂਡ ਸਾਈਡ ਤੇ। ਆਹ ਦੇਖੋ ਗੇਅਰ ਜਿਹੜੇ ਇਹਦੇ ਉੱਪਰ ਨੂੰ, ਇਹਦੇ ਜਿਹੜੇ ਗੇਅਰ ਹੈ ਉਹ ਰਾਈਟ ਹੈਂਡ ਸਾਈਡ ਤੇ ਹੈ ਤੇ ਉੱਪਰ ਨੂੰ ਪੈਂਦੇ ਪੰਜੇ ਨਾਲ ਤੇ 5 ਗੇਅਰ ਨੇ। ਤੇ ਜਦੋਂ ਗੇਅਰ ਆਪਾਂ ਕੱਢਣੇ ਆ ਤੇ ਇੱਥੋਂ ਕੱਢਣੇ ਅੱਡੀ ਨਾਲ ਪ੍ਰੈਸ ਕਰਾਂਗੇ ਤਾਂ ਗੇਅਰ ਜਿਹੜੇ ਉਹ ਆਪਣੇ ਨਿਕਲ ਜਾਣਗੇ। ਇੱਧਰਲੀ ਸਾਈਡ ਤੇ ਹੀ ਕਿੱਕ ਹੈ ਮੋਟਰ ਬਾਈਕ ਦੀ, ਇਹ ਕਿੱਕ ਸਟਾਰਟ ਹੈ, ਸੈਲਫ ਸਟਾਰਟ ਨਹੀਂ ਗਾ। ਉਹ ਵੀ ਯੰਗਸਟਰਸ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਸਟੈਂਡਰਡ ਉਹ ਲੈਣਾ ਹੈ ਜਿਹੜਾ ਕਿੱਕ ਸਟਾਰਟ ਹੋਵੇ, ਸੈਲਫ ਸਟਾਰਟ ਨਾ ਹੋਵੇ। ਸੋ ਇਸ ਲਈ ਅੱਜ ਆਪਾਂ ਸਪੈਸ਼ਲ ਤੁਹਾਡੇ ਨਾਲ ਇਹ ਵੀਡੀਓ ਜਿਹੜੀ ਉਹ ਸ਼ੇਅਰ ਕਰਨ ਲੱਗੇ ਹਾਂ। ਅਤੇ ਬ੍ਰੇਕ ਜਿਹੜੀ ਉਹਦੀ ਲੈਫਟ ਫੁੱਟ 'ਤੇ ਹੈਂਡ 'ਤੇ ਵੀ ਕਲੱਚ ਹੈ ਅਤੇ ਬ੍ਰੇਕ ਹੈ। ਚਲੋ ਆਪਾਂ ਜਿਹੜਾ ਇਹਦਾ ਸਲੈਂਸਰ ਹੈ ਉਹ ਵੀ ਬਿਲਕੁਲ ਜਿਹੜਾ ਆਵਾਜ਼ਦਾਇਕ ਹੈ, ਜਿਸ ਤਰ੍ਹਾਂ ਦੀ ਬੁਲਟ ਦੀ ਸਾਊਂਡ ਹੁੰਦੀ ਪ੍ਰੋਪਰ ਮੇਨਟੇਨ ਕੀਤਾ ਹੋਇਆ, ਉਹ ਵੀ ਆਪਾਂ ਸਟਾਰਟ ਕਰਕੇ ਤੁਹਾਨੂੰ ਦਿਖਾਉਣੇ ਆ ਅੱਜ। ਅਤੇ ਚਲੋ ਆਓ ਸਟਾਰਟ ਕਰਦੇ ਹਾਂ ਬੁਲਟ।
ਲਓ ਜੀ ਆਪਣੇ ਤੋਂ ਕਿੱਕ ਨਾਲ ਸਟਾਰਟ ਨਹੀਂ ਹੋ ਰਿਹਾ, ਟਰਾਈ ਕਰਦੇ ਹਾਂ ਜੇ ਹੋ ਜੇ ਤਾਂ। ਵੈਸੇ ਜਿਹੜਾ ਆਪਣਾ ਬੁਲਟ ਉਹ ਸੈਲਫ ਸਟਾਰਟ, ਤਾਂ ਹੀ ਆਪਾਂ ਸੈਲਫ ਸਟਾਰਟ ਲਿਆ ਸੀ ਕਿਉਂਕਿ ਮੇਰੇ ਤੋਂ ਕਿੱਕ ਨਾਲ ਸਟਾਰਟ ਹੋਣਾ ਥੋੜਾ ਡਿਫੀਕਲਟ ਹੈ। ਬੁਲਟ ਤੁਹਾਨੂੰ ਡਰਾਈਵ ਕਰਕੇ ਦਿਖਾ ਦਿੱਤਾ ਹੋਇਆ। ਪ੍ਰੋਬਲਮ ਪਤਾ ਕੀ ਹੈ ਕਿ ਇਹਦਾ ਹੈਗਾ ਉਲਟ ਸਾਈਡ ਤੇ ਬ੍ਰੇਕ ਜਿਹੜੀ ਉਹ ਲੈਫਟ ਤੇ ਹੈ ਤੇ ਗੇਅਰ ਜਿਹੜੇ ਉਹ ਰਾਈਟ ਤੇ। ਉਹ ਫੁੱਟ ਜਿਹੜਾ ਆਟੋਮੈਟਿਕਲੀ ਮੈਨੂੰ ਆਦਤ ਪਈ ਹੈ ਦੂਸਰੇ ਬਾਈਕ ਦੀ, ਤੇ ਫੁੱਟ ਜਿਹੜਾ ਆਟੋਮੈਟਿਕਲੀ ਹੀ ਉਹ ਬ੍ਰੇਨ ਤੋਂ ਸਿੱਧਾ ਕਨੈਕਸ਼ਨ ਜਾਂਦਾ ਹੈ। ਸ਼ਾਇਦ ਬ੍ਰੇਕ ਹੈ ਤਾਂ ਉਹ ਗੇਅਰ ਜਿਹੜਾ ਉਹ ਨਿਕਲ ਜਾਂਦਾ, ਇਸ ਕਰਕੇ ਇਹੀ ਪ੍ਰੋਬਲਮ ਆ ਰਹੀ ਹੈ, ਡਿਫੀਕਲਟੀ ਹੈ ਜਿਹੜੀ ਚਲਾਉਣ 'ਚ। ਤੇ ਹੋਰ ਵੈਸੇ ਮਜ਼ੇਦਾਰ ਚੀਜ਼ ਹੈ, ਬਹੁਤ ਹੀ ਵਧੀਆ ਚੀਜ਼ ਹੈ, ਕਿਉਂਕਿ ਇਹ ਜਿਹੜੀ ਰਾਇਲ ਐਨਫੀਲਡ ਦੀ ਮਸ਼ੀਨਰੀ ਹੈ ਚਾਹੇ ਈਅਰਸ ਤੱਕ, ਡੈਕੇਡਸ ਤੱਕ ਚੱਲਦੀ ਰਹੇ, ਕਦੇ ਖ਼ਰਾਬ ਨਹੀਂ ਹੁੰਦੀ।
ਬਿਲਕੁਲ ਉਸੇ ਤਰ੍ਹਾਂ ਹੀ ਰਹਿੰਦੀ ਹੈ। ਤੇ ਆਈ ਹੋਪ ਕਿ ਤੁਹਾਨੂੰ ਅੱਜ ਦੀ ਵੀਡੀਓ ਇਹ ਜਿਹੜੀ ਪਸੰਦ ਆਈ ਹੋਗੀ। ਵੀਡੀਓ ਪਸੰਦ ਆਈ ਹੈ ਤਾਂ ਇੱਕ ਵਾਰੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਥੈਂਕ ਯੂ ਸੋ ਮਚ। ਤੇ ਚੈਨਲ ਨੂੰ ਫਟਾਫਟ ਜਾ ਕੇ ਸਬਸਕ੍ਰਾਈਬ ਕਰ ਦਿਓ। ਜਿਨ੍ਹਾਂ ਨੇ ਹਜੇ ਤੱਕ ਮੇਰਾ ਇੰਸਟਾਗ੍ਰਾਮ ਫੋਲੋ ਨਹੀਂ ਕੀਤਾ, ਪਲੀਜ਼ ਫਟਾਫਟ ਜਾ ਕੇ ਇੰਸਟਾ 'ਤੇ ਫੋਲੋ ਕਰ ਲਓ। ਥੈਂਕ ਯੂ ਸੋ ਮਚ। ਸੀ ਯੂ ਨੈਕਸਟ ਵੀਡੀਓ।